ग्रील्स ग्रील्स धूप एकदम से गायब हो गई। चलते चलते ना शूज वल्ला हबीबी हम नहीं सुधरेंगे कभी भी। हे गाइस गुड मॉर्निंग एंड वेलकम बैक टू आर अनदर वीडियो। इट इज़ डे टू इन दुबई। सो मैं उठ गई हूँ, टाइम हो गए हैं 8 बजने वाले हैं। मैं उठ गई हूँ, ये देखो मुंह छुपा रही है, अभी तक सोई हुई है। नूर और मैं हम लोग सोए थे एक रूम में और सहद सोए थे अंकल के साथ। सो वो दूसरे रूम में, अभी उनको मैं उठाने जा रही हूँ क्योंकि यहाँ पर सबसे बड़ी प्रॉब्लम है जब तक हम सिम नहीं लेते एक दूसरे को कॉल भी नहीं कर सकते हैं। बस मैसेज में बात हो सकती है लेकिन अगर वो सो रहे हैं तो मैसेज तो ऑब्वियसली नहीं देखेंगे। तो अभी मैं जा रही हूँ उनके रूम में उनको उठाने के लिए क्योंकि हमें ब्रेकफास्ट के लिए जाना है। ब्रेकफास्ट का टाइम सिर्फ 10 बजे तक का ही है तो मुझे लगी बहुत ज़ोर से भूख। तो वारिस यहाँ पे रो रहा है क्योंकि उसको भी भूख लगी, उसके लिए दूध बनाऊँगी, उसके बाद हम लोग ब्रेकफास्ट करने जाएंगे। तो ये देखो बाहर का व्यू मॉर्निंग। यहाँ पे जो कल मैंने आपको शिप दिखाई थी यहाँ पे खड़ी थी, अभी वो गायब हो गई है, नहीं है, पता नहीं कब आएगी वापस। सो आज हम जहाँ जहाँ भी जाएंगे आपको सब कुछ दिखाएंगे कि हम कहाँ जा रहे हैं और उसके अगर बारे में हमें कोई डिटेल यहाँ से पता लगती है लोकल लोगों से तो हम वो भी आप लोग के साथ ज़रूर शेयर करेंगे। तो व्लॉग को एंड तक ज़रूर देखना, कोई भी पार्ट स्किप मत करना क्योंकि बहुत फन करने वाले हैं हम लोग और आपको भी व्लॉग देख के बहुत मज़ा आने वाला है। हम लोग आ गए थे ब्रेकफास्ट करने के लिए। हेलो जी, इनको ज़बरदस्ती उठा के लाए, उठते नहीं हैं। सो हम लोग वैसे तो हम लोग ब्रेकफास्ट अपना कर चुके हैं, सत श्री अकाल अंकल जी, बट ब्रेकफास्ट में हमने क्या क्या खाया है और यहाँ पे क्या क्या अवेलेबल है वो मैं आप लोगों को दिखाती हूँ। तो हमारे पास यहाँ पर ब्राउन ब्रेड टोस्टर रखा हुआ है, इफ़ यू वांट अ टोस्टेड, और ऐसे ही अगर आप बटर और जैम के साथ खाना चाहो, बाहर खाना ले जाना सख्त होना है। ओके तो यहाँ पे क्या होटल के साथ ही कॉम्प्लीमेंट्री है, ब्रेकफास्ट हमें वैसे तो उन्होंने पैसे इंक्लूड ही किए हैं लाइक ड्रम्स, बट स्टिल इट इज़ इंक्लूडेड। यहाँ पर हमारे पास पास्ता है, स्प्रिंग रोल्स हैं, उसके बाद हमारे पास पैनकेक्स हैं, पैनकेक्स के साथ ये हनी होती है कि पता नहीं क्या होता है, मुझे नहीं पता, मैं खाती नहीं हूँ पैनकेक्स। और फिर हमारे पास यहाँ पर है बेक्ड बीन्स, हम लोग इसको सोया बीन्स बोलते हैं वैसे इंडिया में, यहाँ पे बेक्ड बीन्स हैं। यहाँ पे ओट्स हैं कैरमल वाले, यहाँ पे ये बॉयल एग है, और उसके बाद यहाँ पर हमारे पास इंडियन स्टाइल का ऑमलेट। उसके बाद यहाँ पर इन्होंने दूसरा सेक्शन लगाया हुआ है जिसमें आपको मिल जाएगी स्वीट लस्सी, पूरा पंजाबी स्टाइल। उसके बाद में यहाँ पे प्लेन योगर्ट है, सैलड रखा हुआ है, हमने फ्रूट का भी था बाउल, अभी शायद खाली होगा वो फिल करने के लिए लेते हैं। उसके बाद आपके पास यहाँ पे आ जाते हैं कॉर्नफ्लेक्स और जूस है, चाय है। सो ओवरऑल अच्छा रहा एक्सपीरियंस। बाकी अब हम लोग चलते हैं और बाहर जाके आपको दिखाएंगे कि हम लोग आज कहाँ जाने वाले हैं। आप कहाँ से हो? मैं जम्मू कश्मीर। जम्मू कश्मीर, चलो जी इतने स्टार्ट कर लो। सो आज दी आउटफिट है, चेक कर सकते हो तुसी, आपा जा रहे आपको मन ते लुक किदा दी लग रही है। वैसे आई थिंक एदे विच पूरी आऊगी, कैंट है ना, ए इधरों कैंट लग रही होनी शायद, लाइटिंग नहीं आ रही परफेक्ट। चलो जी, सो गाइस रूम से निकलते ही कुछ दूर चलते ही, वैसे ये मेरा डायलॉग बहुत ज़्यादा कॉमन हो गया, मैं हर बार यही बोलती हूँ, पर अब रूम से निकल गए थे नीचे आ गए थे, 8th फ्लोर से नीचे आने के बाद सहज को याद आया कि हम माइक लाना भूल गए हैं क्योंकि आउटसाइड तो वीडियो शूट हो जाती है, हम ऊँची ऊँची बोल के रिकॉर्ड कर लेते हैं लेकिन कहीं इनसाइड वीडियो रिकॉर्ड करना होता है ना तो उसके लिए माइक चाहिए, तो माइक हम रूम में भूल गए थे। अभी सहज माइक एंड लाइट लेने गए हुए हैं तो तब तक हम धूप में वॉक कर रहे हैं और आज हमने अपने आप को धूप से बचाने के लिए भर भर के सनस्क्रीन लगा ली है क्योंकि हमें पता है धूप में बड़ा बुरा हाल होने वाला है, और सनग्लासेस भी हम इंडिया से लाना भूल गए हैं। तो अभी यहाँ से हम देखेंगे अगर हमें कुछ यहाँ पे मिलेगा तो हम सबसे पहले सनग्लासेस लेंगे अपनी आँखों को प्रोटेक्ट करने के लिए। बाकी वैसे मेरी लुक कैसी लग रही है आज? तो हुआ ये कि सहज गए थे रूम से लाइट माइक एंड कैमरा लेने के लिए, अंकल सहज को लेने गए थे, फिर अंकल भी खो गए थे, फिर सहज अंकल को लेने गए थे, अब फाइनली दोनों आ गए, अब चले आ जाओ आ जाओ। देखने कोई मिल गया और वीरा खिंचवा रहा फोटो, अच्छी जा रहे हैं। ओके हां जी आ जाओ फटाफट आ जाओ। सो गाइस हम आ गए हैं अभी यहां से, एक पास में हमारे मॉल के KF4 करके हम उसके अंदर आए हैं
ਔਰ ਆਸ ਪਾਸ ਕੇ ਏਰੀਆ ਪੇ ਸਕੇਅਰ ਫੋਰ ਦੇ ਅੰਦਰ ਆ ਕੇ ਆਪਾਂ ਆ ਦੇਖੋ ਸਭ ਤੋਂ ਪਹਿਲੇ ਤਾਂ ਸਾਨੂੰ ਸਾਡਾ ਵਾਰਿਸ ਬਹੁਤ ਜ਼ਿਆਦਾ ਤੰਗ ਕਰ ਰਿਹਾ ਪਤਾ ਹੈ ਰੋਂਦਾ ਪਿਆ ਤੇ ਨੂਰ ਕਰਾ ਰਹੀ ਹੈ ਚੁੱਪ ਅੰਕਲ ਵੀ ਪਰੇਸ਼ਾਨ ਹੋ ਰਹੇ ਅੰਕਲ ਕਹਿੰਦੇ ਕੀ ਕਰੀਏ ਤੰਗ ਨਹੀਂ ਕਰ ਰਿਹਾ ਉਹ ਵਿਚਾਰਾ ਆਪ ਤੰਗ ਹੋ ਰਿਹਾ ਹਾਂ ਉਹੀ ਕਹਿ ਰਹੇ ਹੋ ਤੰਗ ਹੋ ਰਿਹਾ ਕਿੱਥੇ ਹੈ ਨੂਰ ਉਹ ਦੇਖੋ ਨੂਰ ਉਹ ਵਾਰਿਸ ਨੂੰ ਸਵਾ ਰਹੀ ਹੈ ਤੇ ਯਹਾਂ ਪਰ ਸਾਰੇ ਬ੍ਰਾਂਡਸ ਹੈ ਯੇ ਰੈਡ ਟੇਪ ਹੈ ਰੈਡ ਟੇਪ ਸੇ ਮੈਂ ਆਪਕੇ ਲਈ ਇੱਕ ਸ਼ਰਟ ਲਾਈ ਥੀ ਯਾਦ ਹੈ ਜੇ ਸ਼ਾਪਿੰਗ ਕਰਨੀ ਹੈ ਤੇ ਇੱਥੇ ਮੈਂ ਬ੍ਰਾਂਡਡ ਤੁਹਾਨੂੰ ਮਿਲ ਜਾਣਗੇ ਓਕੇ ਇਹਦਾ ਰੈਡ ਟੇਪ ਹੈ ਜੌਕੀ ਹੈ ਇਹ ਕੁਝ ਛੋਟੂ ਮੇ ਲਿਖਾ ਹੋਇਆ ਆਈ ਮੀਨ ਅਰਬੀ ਮੇ ਲਿਖਾ ਹੋਇਆ ਹੈ ਬਟ ਇਟ ਇਜ਼ ਕਾਈਂਡ ਆਫ ਅ ਮਲਟੀ ਸਟੋਰ ਜਹਾਂ ਪੇ ਸਭ ਕੁਝ ਹੈ ਆਈ ਥਿੰਕ ਇਹ ਤੋਂ ਇਹ ਸ਼ਾਇਦ ਬੱਚੋਂ ਵਾਲਾ ਸੈਕਸ਼ਨ ਹੈ ਉਸਕੇ ਬਾਅਦ ਆਗੇ ਕਿ ਕੁਝ ਕੰਫਰਟ ਸੈਕਸ਼ਨ ਹੈ ਬੈਗਸ ਵਗੈਰਾ ਮੇਕਅਪ ਕਿਟਸ ਹੈ ਔਰ ਛੋਟੇ ਛੋਟੇ ਪਾਊਚ ਲੱਗੇ ਮੈਂ ਬੁਲਟਾ ਹੀ ਵੈਸੇ ਬਹੁਤ ਸੋਹਣਾ ਬਣਿਆ ਹੋਇਆ ਸੋ ਗਾਇਜ਼ ਆਪਾਂ ਇੱਥੋਂ ਬਾਏ ਕੀਤੇ ਬਨਾਨਾਸ ਐਂਡ ਸਟ੍ਰੋਬੇਰੀ ਐਂਡ ਇਹ ਆਈ ਥਿੰਕ ਹੈਗੇ ਆ 15 ਦਰਾਮ ਦੇ ਨਹੀਂ 19 ਦਰਾਮ ਐਂਡ ਇਹ ਹੈਗੇ ਹੈ ਪਤਾ ਨਹੀਂ 2.90 ਦਰਾਮ ਦੇ ਸੋ ਫਰੂਟਸ ਲੈ ਲਈਏ ਮੈਂ ਕਿਹਾ ਵਾਰਿਸ ਲਈ ਐਂਡ ਇੱਧਰ ਅਜੇ ਕੁਛ ਹੋਰ ਵੀ ਸੋਚ ਰਹੇ ਹਾਂ ਕੀ ਲੈਣਾ ਕੀ ਨਹੀਂ ਲੈਣਾ ਨਾ ਤਾਂ ਇੱਥੇ ਇੰਟਰਨੈਟ ਹੈ ਔਰ ਨਾ ਹੀ ਇੱਥੇ ਕੁਛ मैंने दुबई आते ही ना यहाँ की लैंग्वेज सीख ली थी तो फिर मैं आप लोगों से अरबी लैंग्वेज में बात करने वाली हूँ सो वल्ला हबीबी वल्ला हबीबी हम नहीं सुधरेंगे कभी भी ਵਾਰਿਸ ਸੁੱਤਾ ਪਿਆ ਵਾਰਿਸ ਸਟ੍ਰੋਬੇਰੀ ਖਾ ਰਿਹਾ ਨਾਲ ਵਾਰਿਸ ਸੁੱਤਾ ਹੋਇਆ ਸਟ੍ਰੋਬੇਰੀ ਮੈਂ ਆਪਣੇ ਲਈ ਲਿੱਤੀ ਔਰ ਵਾਰਿਸ ਲਈ ਲਿੱਤੀ ਹੈ ਕਿਉਂਕਿ ਬਹੁਤ ਜ਼ਿਆਦਾ ਭੁੱਖ ਲੱਗੀ ਹੈ ਅਸੀਂ ਸਵੇਰੇ ਨਾਸ਼ਤੇ ਤੋਂ ਬਾਅਦ ਕੁਛ ਨਹੀਂ ਖਾਧਾ ਹੋਇਆ ਹੁਣ ਕੁਛ ਖਾਵਾਂਗੇ ਜਾ ਕੇ ਟਾਈਮ ਕੀ ਹੋ ਗਿਆ ਆਲਮੋਸਟ 2 ਵੱਜਣ ਵਾਲੇ ਹੈ ਨਾ ਆਲਮੋਸਟ ਔਰ 8:30 ਵਜੇ ਦਾ ਨਾਸ਼ਤਾ ਕੀਤਾ ਹੋਇਆ ਆਪਾਂ ਜੇ ਇੱਥੇ 2 ਵਜੇ ਹੈ ਦੈਟ ਮੀਨਸ ਇੰਡੀਆ 'ਚ 3:30 ਮੈਂ ਮੰਮਾ ਨੂੰ ਕਿਹਾ ਮੈਂ ਜਲਦੀ ਉੱਠ ਗਈ 7:48 ਤੇ ਮੰਮਾ ਕਹਿੰਦੇ ਪੁੱਤ ਜੀ ਇੱਥੇ 10 ਵੀ ਹੋਏ ਨੇ ਬਹੁਤ ਸੋਹਣਾ ਬਹੁਤ ਪਿਆਰਾ ਵਿਊ ਆ ਰਿਹਾ ਐਂਡ ਮਜ਼ਾ ਆ ਰਿਹਾ ਦੇਖ ਕੇ ਸੋ ਗਾਇਜ਼ ਤੁਸੀਂ ਵੀ ਘੁੰਮੋ ਦੁਬਈ ਬਹੁਤ ਘੈਂਟ ਹੈਗਾ ਤੇ ਕੱਲ ਵਾਲਾ ਪ੍ਰੈਂਕ ਤੁਹਾਨੂੰ ਸਭ ਨੂੰ ਅਸੀਂ ਕੈਨੇਡਾ ਜਾ ਰਹੇ ਹਾਂ ਕਿੱਦਾਂ ਦਾ ਲੱਗਿਆ ਉਹ ਵੀ ਜ਼ਰੂਰ ਦੱਸਿਓ ਐਂਡ ਕਿਉਂਕਿ ਤੁਹਾਨੂੰ ਪਤਾ ਕੈਨੇਡਾ ਵਾਲਾ ਮਾਹੌਲ ਜਿਹੜਾ ਹੁੰਦਾ ਨਾ ਸਾਰੇ ਹੀ ਸੋਚਦੇ ਆ ਕਿ ਕੈਨੇਡਾ ਜਾ ਰਿਹਾ ਜੀ ਹਰ ਬੰਦਾ ਕੈਨੇਡਾ ਜਾ ਰਿਹਾ ਬਟ ਬੰਦੇ ਨੂੰ ਜ਼ਿੰਦਗੀ 'ਚ ਘੁੰਮਣਾ ਫਿਰਨਾ ਵੀ ਚਾਹੀਦਾ ਇਧਰ ਇੱਕ ਵਲੋਗ ਬਣਦਾ ਉਧਰ ਇੱਕ ਵਲੋਗ ਬਣਦਾ ਇੱਕ ਵਲੋਗ ਸੇ ਇਨਕੋ ਸ਼ਾਂਤੀ ਨਹੀਂ ਮਿਲ ਰਹੀ ਸਭੀ ਫੋਨੋ ਮੇ ਲਗੇ ਹੋਏ ਆਪਾਂ ਵੈਸੇ ਜਾ ਰਹੇ ਹਾਂ ਮੇਨ ਹੈ ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਸਮੁੰਦਰ ਸਮੁੰਦਰ ਤੇ ਹੈਗੇ ਆ ਸ਼ਿਪ ਤੇ ਆਪਾਂ ਜਾ ਕੇ ਉੱਥੇ ਵੀਡੀਓਜ਼ ਬਣਾਉਣੀ ਹੈ ਹਮ ਨਾ ਗਏ ਤੋ ਥੇ ਅਭੀ ਕੇਅਰ ਫੋਰ ਮੋਲ ਮੈਂ ਆਪਕੋ ਦਿਖਾਇਆ ਥਾ ਪਰ ਨਾ ਅਭੀ ਯਾਦ ਆਇਆ ਮੋਲ ਸੇ ਨਿਕਲਨੇ ਕੇ ਬਾਅਦ ਕਿ ਹਮੇ ਨਾ ਇੱਕ ਨੇਲ ਪੇਂਟ ਲੈਣੀ ਸੀ ਕਿਉਂਕਿ ਜਲਦਬਾਜ਼ੀ ਮੈਂ ਇੰਡੀਆ ਸੇ ਨਾ ਹਮਾਰੇ ਪੈਰੋਂ ਮੈਂ ਨੇਲ ਪੇਂਟ ਹੀ ਨਹੀਂ ਲੱਗੀ ਹੋਈ ਹੈ ਯੇ ਤੋ ਨਹੀਂ ਲਗਾਤੀ ਹੈ ਖੈਰ ਮੈਂ ਲਗਾਤੀ ਹੂੰ ਬਟ ਅਭੀ ਜਬ ਹੀਲਸ ਪਹਿਨੀ ਬਣੇਗੀ ਨਾ ਉਸਮੇ ਫੀਟ ਦਿਖੇਂਗੇ ਯੇ ਜਬ ਮੈਂ ਯੇ ਸਭ ਵੀ ਕਰਤੀ ਹੂੰ ਯੇ ਕਹਿੰਦਾ ਮੈਨੇ ਨਹੀਂ ਕਿਹਾ ਕਿ ਇਸ ਵਾਰਿਸ ਵੀ ਹੈ ਸਾਥ ਮੇਂ ਹਮਾਰੇ ਤੋ ਏਕ ਹਾਥ ਸੇ ਵਾਰਿਸ ਕੀ ਪ੍ਰੋਟੈਕਸ਼ਨ ਵੀ ਜ਼ਰੂਰੀ ਹੈ ਏਕ ਹਾਥ ਹਮਨੇ ਆਪਣੇ ਸ਼ੌਂਕ ਕੇ ਲੀਏ ਕਰ ਲਿਆ ਬਟ ਮੈਂ ਕੋ ਯੇ ਸਭ ਬਿਲਕੁਲ ਨਹੀਂ ਪਸੰਦ ਆ ਤੁਰ ਤੁਰ ਕੇ ਹੋ ਗਈ ਬਸ ਐਂਡ ਦੈਨ ਸਸਤੇ ਸਾਨੂੰ ਮਿਲ ਗਏ ਭਾਜੀ ਕੀ ਹਾਲ ਚਾਲ ਨੇ ਜੀ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਵਧੀਆ ਵਧੀਆ ਸੋ ਭਾਜੀ ਕਹਿੰਦੇ ਆਓ ਤੁਹਾਨੂੰ ਨਾਲ ਛੱਡ ਦਿੰਦੇ ਤੁਸੀਂ ਤੁਰਦੇ ਕਿੱਥੇ ਜਾਓਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਧੁੱਪ ਬਹੁਤ ਜ਼ਿਆਦਾ ਹੋ ਗਈ ਇੱਕਦਮ ਹੈ ਨਾ
ਇਹ ਕਿਹੜੀ ਲੋਕੇਸ਼ਨ ਕਿਹੜੀ ਹੈ ਭਾਜੀ ਜਗ੍ਹਾ ਕਿਹੜੀ ਹੈ ਇਹ ਪੋਰਟ ਰਾਸੀ ਦਾ ਕਿਹੜਾ ਵਾਲਾ ਪੋਰਟ ਰਾਸੀ ਦਾ ਮਰੀਨਾ ਮਰੀਨਾ ਓਕੇ ਜੀ ਜੀ ਇੱਥੇ ਰੈਸਟੋਰੈਂਟ ਵਗੈਰਾ ਸਾਰਾ ਕੁਝ ਹੈਗਾ ਟੋਟਲੀ ਸਭ ਕੁਝ ਹੈਗਾ ਰੈਸਟੋਰੈਂਟ ਟੋਟਲੀ ਓਕੇ ਠੀਕ ਹੈ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਹੈ ਚਲੋ ਹੁਣ ਕੀ ਹੈ ਈਦ ਦੀ ਛੁੱਟੀ ਹੈ ਨਾ ਹਾਂਜੀ ਹਾਂਜੀ ਉਹਦੇ ਕਰਕੇ ਅੱਜ ਥੋੜਾ ਕਲੋਜ਼ ਨੇ ਸਭ ਕੁਝ ਓਕੇ ਨਹੀਂ ਤਾਂ ਅਦਰਵਾਈਜ਼ ਇੱਥੇ ਬਹੁਤ ਰੌਣਕ ਰਸ਼ ਹੁੰਦੀ ਹੈ ਠੀਕ ਹੈ ਠੀਕ ਹੈ ਠੀਕ ਹੈ ਤੁਸੀਂ ਵੈਸੇ ਕਿੱਥੇ ਜਾ ਰਹੇ ਸੀਗੇ ਤਨ ਤੰਗ ਕਰਦਾ ਸੀ ਰਸਤੇ 'ਚ ਨਾਲ ਹੀ ਤਾਂ ਲੋਕ ਨਹੀਂ ਹੈ ਓਕੇ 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 ਕੰਮ ਸੀ ਥੋੜਾ ਉੱਧਰ ਹੀ ਠੀਕ ਹੈ ਸੋ ਗਾਇਸ ਦੇਖ ਲਓ ਕਹਿੰਦੇ ਬਾਹਰਲੇ ਮੁਲਕ 'ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਬਿਲਕੁਲ ਬਿਲਕੁਲ ਅਤੇ ਭਾਅ ਜੀ ਨੇ ਪਛਾਣ ਲਿਆ ਦੇਖੋ ਯੂਟਿਊਬ ਤੋਂ ਜਿਹੜਾ ਪਰਿਵਾਰ ਆ ਸੋਸ਼ਲ ਮੀਡੀਆ ਤੋਂ ਔਨਲਾਈਨ ਪਰਿਵਾਰ ਬਣਦਾ ਹੈ ਬਾਹਰਲੇ ਮੁਲਕਾਂ 'ਚ ਇੱਕ ਦੂਜੇ ਦੇ ਐਂ ਇੱਦਾਂ ਸਾਥ ਦਿੰਦੇ ਆ ਨਾ ਸਾਰੇ ਦਿਨ 'ਤੇ ਨਜ਼ਾਰਾ ਆ ਜਾਵੇ ਅਸੀਂ ਹੈ ਨਾ ਬਿਲਕੁਲ ਵੀਰੇ ਲਈ ਵੋਕ ਕਰ ਕਰਕੇ ਆਪਾਂ ਆ ਗਏ ਹਾਂ ਇਸ ਰੈਸਟੋਰੈਂਟ ਦੇ ਵਿੱਚ ਰੈਸਟੋਰੈਂਟ ਦਾ ਨਾਮ ਮੈਨੂੰ ਪਤਾ ਨਹੀਂ ਹੈ ਕੀ ਹੈ ਕੀ ਹੈ ਅੰਕਲ ਨਾਮ ਰੈਸਟੋਰੈਂਟ ਦਾ ਪੀਜ਼ਾ ਆਪਾਂ ਔਡਰ ਕੀਤਾ ਹੈ ਐਂਡ ਦੈਨ ਤੁਹਾਨੂੰ ਇੱਥੇ ਦੇ ਬਾਹਰ ਦਾ ਵਿਊ ਦਿਖਾਉਣਾ ਆ ਜਾਓ ਫਟਾਫਟ ਬਾਹਰ ਦਾ ਵਿਊ ਦਿਖਾਈਏ ਤੁਹਾਨੂੰ ਗਾਇਸ ਸਭ ਤੋਂ ਪਹਿਲੇ ਬਾਹਰ ਦੇ ਵਿਊ ਲਈ ਆਪਾਂ ਚੱਲਦੇ ਹਾਂ ਉਹ ਦੇਖੋ ਬਾਹਰ ਗਰਮੀ ਬਹੁਤ ਜ਼ਿਆਦਾ ਹੈ ਪਰ ਜਿਹਨੇ ਨੂੰ ਪੀਜ਼ਾ ਆਉਂਦਾ ਮੈਂ ਕਿਹਾ ਕਿਉਂ ਨਾ ਤੁਹਾਨੂੰ ਬਾਹਰ ਦਾ ਵਿਊ ਦਿਖਾਇਆ ਜਾਵੇ ਮੈਂ ਤਾਂ ਕਹਿੰਦਾ ਮਜ਼ਾ ਆ ਰਿਹਾ ਮੈਨੂੰ ਤਾਂ ਪੂਰਾ ਪੂਰਾ ਓਏ ਹੋਏ ਹੋਏ ਸ਼ਾਨਦਾਰ ਜਾਨਦਾਰ ਇਹ ਉਹ ਕਿਹੜਾ ਗਾਣਾ ਸੀਗਾ ਆਜ ਬਲਿਊ ਹੈ ਪਾਣੀ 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 ਇੱਦਾਂ ਦੀ ਜਗ੍ਹਾ ਨਾ ਮੇਰੀ ਫੇਵਰੇਟ ਹੁੰਦੀ ਹੈ ਮਜ਼ਾ ਆਉਂਦਾ ਹਮੇਸ਼ਾ ਤੋਂ ਡ੍ਰੀਮ ਸੀਗਾ ਕਿ ਆਪਾਂ ਇੱਥੇ ਆਈਏ ਇਹੋ ਜਿਹੀ ਜਗ੍ਹਾ 'ਤੇ ਕੰਮ ਕਰ 'ਚੋਂ ਕਦੇ ਟਾਈਮ ਨਹੀਂ ਮਿਲਿਆ ਕਦੇ ਕਿਤੇ ਕਦੇ ਕਿਤੇ ਇੱਦਾਂ ਹੀ ਬਿਜ਼ੀ ਚੱਲਦਾ ਰਹਿ ਜਾਂਦਾ ਬੰਦਾ ਹੈ ਨਾ ਐਕਚੁਲੀ ਪਹਿਲੇ ਆਪਾਂ ਗਏ ਸੀ ਉੱਥੇ ਐਂਡ ਦੈਨ ਉੱਥੋਂ ਦੀ ਆਪਾਂ ਫਿਰ ਇੱਧਰੋਂ ਇੱਧਰ ਆ ਗਏ ਆਪਾਂ ਇਹਨੇ ਭਾਈ ਸਾਹਿਬ ਨੇ ਸਾਨੂੰ ਡਰੋਪ ਕਰਤਾ ਇੱਥੇ ਨਹੀਂ ਤਾਂ ਸਾਨੂੰ ਪੈਦਲ ਆਉਣਾ ਪੈਣਾ ਤੁਰ ਕੇ ਕਿਉਂਕਿ ਕੈਬ ਜੋ ਸੀਗੀ ਰਸਤੇ ਦੇ ਵਿੱਚ ਕਹਿੰਦੇ ਬੁੱਕ ਨਹੀਂ ਹੁੰਦੀ ਤੁਸੀਂ ਜਾਂ ਤਾਂ ਲੋਕੇਸ਼ਨ 'ਤੇ ਹੋਵੋ ਹੁਣ ਜਿੱਦਾਂ ਇੱਥੇ ਹੈ ਔਰ ਅੱਜ ਕਹਿੰਦੇ ਛੁੱਟੀ ਛਾਟੀ ਕਰਕੇ ਨਾ ਆਲਮੋਸਟ ਰੈਸਟੋਰੈਂਟ ਬੰਦ ਵੀ ਹੈਗੇ ਈਦ ਕਰਕੇ ਅੱਜ ਖੜਾ ਕੀਤਾ ਹੋਇਆ ਉੱਪਰ ਵੀ ਡਾਈਨਿੰਗ ਅਵੇਲੇਬਲ ਹੈ ਐਂਡ ਦੈਨ ਆਹ ਦੇਖੋ ਪਲੇਨ ਬਣਾਇਆ ਹੋਇਆ ਇਹਨਾਂ ਨੇ ਇੱਥੇ ਛੱਤ 'ਤੇ ਟੰਗਿਆ ਹੋਇਆ ਨਾਲ ਇਹ ਲਈ ਆਪਣਾ ਪੀਜ਼ਾ ਆ ਚੁੱਕਾ ਹੋਇਆ ਭੁੱਖ ਇੰਨੀ ਜ਼ਿਆਦਾ ਲੱਗੀ ਹੋਈ ਹੈ ਆਪਾਂ ਨੂੰ ਬ੍ਰੇਕਫਾਸਟ ਕੀਤਾ ਸੀ ਦੈਨ ਉਸ ਤੋਂ ਬਾਅਦ ਹਜੇ ਤੱਕ ਆਪਾਂ ਕੁਛ ਨਹੀਂ ਖਾਧਾ ਹੈ ਨਾ ਐਂਡ ਰੂਪ ਦੇ ਨਾਲ ਹੈ ਵਾਰਿਸ ਸੋ ਪਹਿਲੇ ਪੀਜ਼ਾ ਦਾ ਨਹੀਂ ਅੰਕਲ ਲੱਗੀ ਨਾ ਜ਼ਿਆਦਾ ਭੁੱਖ ਲੱਗੀ ਹੈ ਨਾ ਮੂੰਹ 'ਚੋਂ ਪਾਣੀ ਆ ਰਿਹਾ ਹੈ ਆਪਾਂ ਨੂੰ ਦੇਸੀ ਤਰੀਕੇ ਤੁਸੀਂ ਚਾਕੂਆਂ ਛੁਰੀਆਂ ਵਰਤ ਲਓ ਸਾਰੇ ਜਣੇ ਆਪਾਂ ਤਾਂ ਦੇਸੀ ਤਰੀਕੇ ਰੋਟੀ ਵਾਂਗੂ ਹੀ ਆ ਦੇਖੋ ਹੇਅਰ ਇਜ਼ ਸੈਕਿੰਡ ਪੀਜ਼ਾ ਸੋ ਇਹ ਹੈਗਾ ਇਹਦੇ ਵਿੱਚ ਵੈਜੀਟੇਬਲਸ ਚੈੱਕ ਕਰ ਸਕਦੇ ਤੁਸੀਂ ਉੱਪਰ ਕੁਛ ਪਾਇਆ ਹੋਇਆ ਨਾ ਕੀ ਪਾਇਆ ਹੋਇਆ ਹੈਲੋ ਸਰ ਹਾਊ ਆਰ ਯੂ A few moments later. Approximately 10 hours later. ਆਪਾਂ ਵੀਡੀਓਜ਼ ਵਗੈਰਾ ਇੱਥੇ ਬਣਾ ਲਈਆਂ ਹੋਈਆਂ ਯਾਰਡ 'ਤੇ ਬਾਹਰ ਇਸ ਜਗ੍ਹਾ 'ਤੇ ਐਂਡ ਦੈਨ ਹੁਣ ਆਪਾਂ ਆਪਣਾ ਲੰਚ ਵੀ ਫਿਨਿਸ਼ ਕਰ ਲਿੱਤਾ ਹੋਇਆ ਨੂਰ ਤੁਸੀਂ ਕੁਛ ਰਹਿ ਗਿਆ ਖਾਣਾ ਪੀਣਾ ਤਾਂ ਦੱਸੋ ਕਾਫੀ ਦੇਰ ਸਪੈਂਡ ਕੀਤੀ ਇੱਥੇ ਬਹੁਤ ਮਜ਼ਾ ਆਇਆ ਐਂਡ ਮਜ਼ਾ ਆਉਣ ਤੋਂ ਬਾਅਦ ਦੈਨ ਆਪਾਂ ਹੁਣ ਇੱਥੋਂ ਦੀ ਚੱਲੇ ਹਾਂ ਗੱਡੀ ਆਪਣੀ ਆ ਗਈ ਹੈ ਆਪਾਂ ਚੱਲੀਏ ਫਟਾਫਟ ਬੈਠੀਏ ਬਹੁਤ ਜ਼ਿਆਦਾ ਲੇਟ ਹੋ ਰਹੇ ਹਾਂ ਆਏ ਚਲੋ ਜੀ ਫਾਈਨਲੀ ਆਪਾਂ ਇੱਥੋਂ ਨਿਕਲੇ ਹਾਂ ਨਿਕਲਦੇ ਹਾਂ ਸਾਰੀ ਆ ਚੁੱਕੀ ਹੈ ਬਾਰਿਸ਼ ਓਏ ਹੋਏ ਹੋਏ ਕੀ ਮਜ਼ੇਦਾਰ ਸੀਨ ਹੈ ਮਤਲਬ ਸਾਡਾ ਵੇਟ ਕਰ ਰਹੇ ਸੀ ਅਸੀਂ ਉੱਥੋਂ ਨਿਕਲੀਏ ਅਤੇ ਬਾਰਿਸ਼ ਆਏ ਹੈ ਨਾ ਇਹ ਦੇਖੋ ਸਿਗਨਲ ਸਾਡੀ ਵਾਰੀ ਪੂਰੇ ਦੇ ਖੁੱਲ੍ਹੇ ਦੇ ਖੁੱਲ੍ਹੇ ਹੁਣ ਤੱਕ ਆਪਾਂ ਬ੍ਰੇਕ ਨਹੀਂ ਲਾਈ ਕਿਤੇ ਹੈ ਨਾ ਭਾਅ ਜੀ ਮੈਂ ਸੱਚ ਬੋਲ ਰਿਹਾ ਝੂਠ ਬੋਲ ਰਿਹਾ ਸੱਚ ਬੋਲ ਰਿਹਾ ਝੂਠ ਬੋਲ ਰਿਹਾ ਬਿਲਕੁਲ ਚੁੱਕੇ ਹਾਂ ਜੀ ਆਪਣੇ ਹੋਟਲ ਐਂਡ ਦੈਨ ਹੁਣ ਆਪਾਂ ਇੱਥੋਂ ਦੀ ਵਾਰਿਸ ਦਾ ਕੁਛ ਸਮਾਨ ਲੈਣਾ ਔਰ ਵਲੋਗ ਕਾਫੀ ਜ਼ਿਆਦਾ ਲੰਬਾ ਹੋ ਚੁੱਕਿਆ ਅਤੇ ਆਪਾਂ ਵਲੋਗ ਦਾ ਕਰਦੇ ਹਾਂ ਐਂਡ ਹੈ ਨਾ
एंड ठीक है भाजी, ओके जी, बाय बाय बोल दो सारे नू, ओके जी, बाय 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 बाय, मिलते हैं थानू नेक्स्ट व्लॉग दे विच।